ਮਾਲਪੁਰ ਤੋਂ ਲਗਭਗ 12 ਕਿਲੋਮੀਟਰ ਦੇ ਡਿਸਟੈਂਸ 'ਤੇ ਇੱਕ ਪ੍ਰੋਪਰਟੀ ਦਿਖਾਉਣਾ ਆ। ਪ੍ਰੋਪਰਟੀ ਇਹ 25 ਕਿੱਲੇ ਦੀ ਹੈ। ਇਹਦੇ ਮੋਟਰ ਦਾ ਕਨੈਕਸ਼ਨ ਦੇ ਵਿੱਚ ਹੈਗਾ, ਅੰਡਰਗਰਾਊਂਡ ਜਿਹੜੀ ਇਹਦੀ ਪਾਈਪਲਾਈਨ ਹੈ। ਆਹ ਜਿਹੜਾ ਰਸਤਾ ਹੈ ਲਿੰਕ ਰੋਡ, ਇੱਥੋਂ ਲਗਭਗ ਇੱਕ ਕਿੱਲੇ ਦੇ ਡਿਸਟੈਂਸ ਦੇ ਨਾਲ ਸਾਨੂੰ ਝੋਨਾ, ਜਿਹੜਾ ਝੋਨੇ ਦੀ ਫਸਲ ਹੈ, ਉਹ ਇੱਥੇ ਲਈ ਜਾ ਸਕਦੀ ਹੈ ਇਸ ਪ੍ਰੋਪਰਟੀ ਦੇ ਵਿੱਚ। ਔਰ ਹਾਏ ਦੋਸਤੋ, ਮੈਂ ਦੀਪਕ ਰਾਣਾ, ਡੀ ਕੇ ਪ੍ਰੋਪਰਟੀ ਐਂਡ ਕੰਸਟਰਕਸ਼ਨ ਦੇ ਚੈਨਲ 'ਤੇ ਤੁਹਾਡੇ ਰੂਬਰੂ ਹੋਇਆਂ। ਅੱਜ ਮੈਂ ਤੁਹਾਨੂੰ ਮਾਲਪੁਰ ਤੋਂ ਲਗਭਗ 12 ਕਿਲੋਮੀਟਰ ਦੇ ਡਿਸਟੈਂਸ 'ਤੇ ਇੱਕ ਪ੍ਰੋਪਰਟੀ ਦਿਖਾਉਣਾ ਆ। ਪ੍ਰੋਪਰਟੀ ਇਹ 25 ਕਿੱਲੇ ਦੀ ਹੈ। ਇਹਦੇ ਵਿੱਚ 12.5 ਕਿੱਲੇ ਜਿਹੜੇ ਛੋਟੇ ਆ, ਔਰ 12.5 ਕਿੱਲੇ ਜਿਹੜੇ ਇਹਦੇ ਵਿੱਚ ਵੱਡੀ ਮਿਣਤੀ ਦੇ ਹੈ। ਮੋਟਰ ਦਾ ਕਨੈਕਸ਼ਨ ਦੇ ਵਿੱਚ ਹੈਗਾ, ਅੰਡਰਗਰਾਊਂਡ ਜਿਹੜੀ ਇਹਦੀ ਪਾਈਪਲਾਈਨ ਹੈ। ਆਹ ਜਿਹੜਾ ਰਸਤਾ ਹੈ ਲਿੰਕ ਰੋਡ, ਇੱਥੋਂ ਲਗਭਗ ਇੱਕ ਕਿੱਲੇ ਦੇ ਡਿਸਟੈਂਸ ਦੇ ਨਾਲ ਹੈ। ਔਰ ਇਹ ਰਸਤਾ ਤੁਸੀਂ ਦੇਖ ਸਕਦੇ ਹੋ, ਆਹ ਨਾਲ ਨਾਲ ਪ੍ਰੋਪਰਟੀ ਤੁਸੀਂ ਦੇਖ ਸਕਦੇ ਹੋ। ਆਹ ਪ੍ਰੋਪਰਟੀ, ਆਹ ਵਾਲੀ ਪੈਲੀ ਤੁਸੀਂ ਦੇਖ ਸਕਦੇ ਹੋ, ਜਿਹੜੀ ਵਖੀ ਹੋਈ ਪੈਲੀ ਹੈ, ਉਹ ਵਾਲੀ ਪੈਲੀ ਹੈ। ਇਹਦੇ ਨਾਲ ਨਾਲ ਇਹ ਕਿੱਲਾ ਹੈ, ਅੱਗੇ ਫਿਰ 2 ਕਿੱਲੇ ਦੀ ਜਿਹੜੀ ਹੈਗੀ ਉਹਦੇ ਨਾਲ ਵੱਟ ਆ ਜਾਂਦੀ ਹੈ ਇਸ ਸਾਈਡ ਨੂੰ। ਇਸ 'ਤੇ ਆ ਕੇ ਇੱਥੇ ਆ ਕੇ ਫਿਰ ਬਰਾਬਰ ਜਿਹੜੀ ਸਕੇਅਰ, ਜਿਹੜੀ ਇਸੇ ਤਰੀਕੇ ਦੇ ਲੰਬੇ ਰੁੱਖ ਦੇ ਵਿੱਚ ਇਸੇ ਪਾਸੇ ਨੂੰ ਪ੍ਰੋਪਰਟੀ ਚਲੀ ਜਾਂਦੀ। ਮੋਟਰ ਦਾ ਕਨੈਕਸ਼ਨ ਤੁਸੀਂ ਦੇ ਸਕਦੇ ਹੋ ਉਹਦੇ ਵਿੱਚ। ਪ੍ਰੋਪਰਟੀ ਹੈ ਇਹ, ਸਟੈਪ ਦੇ ਵਿੱਚ ਜਿਹੜੀ ਪ੍ਰੋਪਰਟੀ ਹੈ, ਔਰ ਬਿਲਕੁਲ ਜੈਨੂਅਨ ਰੇਟ ਦੀ ਇਹ ਪ੍ਰੋਪਰਟੀ ਹੈ। ਖਾਸੀਅਤ ਇਸ ਪ੍ਰੋਪਰਟੀ ਦੀ, ਇਸ ਇਲਾਕੇ ਦੇ ਵਿੱਚ ਸਾਨੂੰ ਝੋਨਾ, ਜਿਹੜਾ ਝੋਨੇ ਦੀ ਫਸਲ ਹੈ, ਉਹ ਇੱਥੇ ਲਈ ਜਾ ਸਕਦੀ ਹੈ ਇਸ ਪ੍ਰੋਪਰਟੀ ਦੇ ਵਿੱਚ। ਔਰ ਜਿਹੜੇ ਮੇਰੇ ਵੀਰ ਇੰਟਰਸਟਡ ਥੱਲੇ ਦਿੱਤੇ ਨੰਬਰ 'ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹਨ। ਇਹਦਾ ਜਿਹੜਾ ਨਕਸ਼ਾ ਉਹ ਮੈਂ ਜ਼ਰੂਰ ਗ੍ਰਾਫਿਕਸ ਦੇ ਵਿੱਚ ਤੁਹਾਨੂੰ ਪਾ ਦਿਆਂਗਾ, ਇਸ ਪ੍ਰੋਪਰਟੀ ਨੂੰ ਜਿਹੜੇ ਲੈਣ ਦੇ ਇੰਟਰਸਟ ਥੱਲੇ ਦਿੱਤੇ ਨੰਬਰ 'ਤੇ ਮੈਨੂੰ ਕੰਟੈਕਟ ਕਰਨ, ਔਰ ਇਹਦੀ ਜਿਹੜਾ ਰੇਟ ਹੈ ਉਹ ਥੱਲੇ ਵਿੱਚ ਪਾ ਦਿੱਤਾ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਕਿਸੇ ਵੀ ਤਰੀਕੇ ਦੀ ਪ੍ਰੋਪਰਟੀ ਸੇਲ ਕਰਨ ਵਾਸਤੇ ਥੱਲੇ ਦਿੱਤੇ ਨੰਬਰ 'ਤੇ ਮੇਰੇ ਨਾਲ ਕੰਟੈਕਟ ਕਰੋ। ਧੰਨਵਾਦ ਜੀ। ਕਨੈਕਸ਼ਨ ਹੈ 25 ਦਾ, ਮੋਟਰ ਕਨੈਕਸ਼ਨ ਹੈ। ਆਓ ਮੈਂ ਤੁਹਾਨੂੰ ਪ੍ਰੋਪਰਟੀ ਦਿਖਾਵਾਂ। ਆਹ ਕਿੰਨੂ ਨਾਲ ਨਾਲ ਲੱਗਿਆ, ਪਰ ਕਿੰਨੂ ਦੀ ਜਿਹੜੀ ਲਾਈਫ ਹੈ ਖਤਮ ਹੋ ਚੁੱਕੀ ਹੈ। ਇਹ ਨਾਲ ਮਕਾਨ ਪਿਆ ਇਹਦੇ ਵਿੱਚ ਇਸ ਪ੍ਰੋਪਰਟੀ 'ਚ। ਰਾਈਟ ਸਾਈਡ ਨੂੰ ਰਕਬਾ ਪੈਂਦਾ, ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਕਿੰਨੂ ਜਿਹੜਾ ਰਿਮੂਵ ਕਰਨ ਵਾਲਾ ਹੈ, ਰਿਮੂਵ ਕਰਕੇ ਬਾਕੀ ਜਿਹੜੀ ਫਸਲ ਇੱਥੇ ਲਾਈ ਜਾ ਸਕਦੀ ਹੈ।
11 ਕਿੱਲੇ 'ਚ ਲਗਭਗ ਜਿਹੜਾ ਇਹ ਕਿੰਨੂ ਦਾ ਜਿਹੜਾ ਲੱਗਾ ਪਏ ਬੂਟੇ ਜਿਹੜੇ ਰਿਮੂਵ ਕਰ ਦਿੱਤੇ ਜਾਣਗੇ। ਔਰ 7 ਕਿੱਲੇ ਲਗਭਗ ਐਂ ਪਹਾੜ ਦੇ ਨਾਲ ਲੱਗਦੇ ਆ। ਔਰ ਜਿਹੜਾ ਸਫੇਦਾ ਤੁਸੀਂ ਦੇਖ ਸਕਦੇ ਹੋ ਜਿਹੜਾ ਅੱਗ ਨਾਲ ਕਿਤੇ ਝੁਲਸ ਚੁੱਕਿਆ, ਇਹ ਲਗਭਗ 9-10 ਕਿੱਲੇ ਆਹ ਵਾਲਾ ਸਫੇਦਾ ਹੈ। ਪਰੇ ਤੱਕ ਜਿਹੜੀ ਪ੍ਰੋਪਰਟੀ ਚਲੀ ਜਾਂਦੀ ਹੈ। ਇਸ ਪ੍ਰੋਪਰਟੀ ਦੇ ਨਾਲ ਨਾਲ ਆ ਇੱਕ ਚੋਈ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਇਸ ਚੋਈ ਨੂੰ ਵੀ ਕਾਫੀ ਡੂੰਘੀ ਜਿਹੜੀ ਚੋਈ ਹੈ। ਪਾਣੀ ਆਉਣ ਦਾ ਕੋਈ ਇੱਦਾਂ ਦਾ ਖਤਰਾ ਨਹੀਂ ਵੀ ਪਾਣੀ ਇਸ ਤੋਂ ਟੱਪ ਕੇ ਜਿਹੜਾ ਪ੍ਰੋਪਰਟੀ ਦੇ ਵਿੱਚ, ਪ੍ਰੋਪਰਟੀ ਉੱਚੀ ਹੋਣ ਦੇ ਨਾਤੇ ਇਸ ਪ੍ਰੋਪਰਟੀ ਨੂੰ ਜਿਹੜਾ ਮਾਰ ਕਰੂਗਾ। ਇਹ ਪ੍ਰੋਪਰਟੀ ਦੀ ਜਿਹੜੀ ਕੀਮਤ ਹੈ ਬਿਲਕੁਲ ਜੈਨੂਨ ਇਲਾਕੇ ਦੇ ਹਿਸਾਬ ਦੇ ਨਾਲ ਵੱਡੀ ਮਿਹਨਤੀ ਔਰ ਮੋਟਰ ਦੇ ਨਾਲ ਜਿਹੜੀ ਇਹਦੀ ਕੀਮਤ ਹੈ ਬਿਲਕੁਲ ਜੈਨੂਨ ਜਿਹੜੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੀ ਹੈ। ਇਸ ਰੇਟ 'ਤੇ ਤੁਹਾਨੂੰ ਪ੍ਰੋਪਰਟੀ ਇੱਥੇ ਮਿਲ ਨਹੀਂ ਸਕਦੀ। ਇਹ 27 ਕਿੱਲੇ ਦੀ ਇਹ ਪ੍ਰੋਪਰਟੀ ਹੈ। ਜਿਹੜੇ ਮੇਰੇ ਵੀਰ ਇੰਟਰਸਟ ਥੱਲੇ ਦਿੱਤੇ ਨੰਬਰ 'ਤੇ ਮੇਰੇ ਨਾਲ ਕੋਂਟੈਕਟ ਕਰ ਸਕਦੇ ਆ। ਪ੍ਰੋਪਰਟੀ ਨੂੰ ਜਿਹੜਾ ਦੇਖ ਕੇ ਸ਼ੇਅਰ ਜ਼ਰੂਰ ਕਰੋ ਵੀਡੀਓ ਨੂੰ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਿਸੇ ਵੀ ਤਰੀਕੇ ਦੀ ਪ੍ਰੋਪਰਟੀ ਸੇਲ ਕਰਨ ਵਾਸਤੇ ਥੱਲੇ ਦਿੱਤੇ ਨੰਬਰ 'ਤੇ ਮੇਰੇ ਨਾਲ ਕੋਂਟੈਕਟ ਜ਼ਰੂਰ ਕਰੋ। ਧੰਨਵਾਦ ਜੀ।